जो सारी पॉपसी की शुरुआत दे बेच ये परमेश्वर इस फिर पहले दे तो ना प्रचार आगे वो कुछ पहले हालेलुया दिस वाज आवर हंगर दैट लॉर्ड योर वर्ड वुड बी प्रीच्ड ऑल थ्रू द फिलीपींस सो परमेश्वर आगे वो कुछ प्रचार फैलाएगा क्योंकि परमेश्वर का आना बहुत जल्द है हालेलुया एंड द लॉर्ड वुड रियली स्प्रेड हिज वर्ड लाइक अ फायर बिकॉज़ ही इज गोना कम बैक ये तुसी तैयार हो आर यू रेडी हालेलुया हालेलुया रब दे दास दासियां सदा ही तैयार रहनी चाहिए हालेलुया वचन किया दूजा ग्रंथिया नौवा चैप्टर छे नौ बारह हालेलुया सो सिस्टर जी वर्स सिक्स पढ़ो Remember this, a farmer who plants only a few seeds will get small crop. But the one who plants generously will get a generous crop. Hallelujah! ਕੀ ਕਹਿੰਦੇ ਵਿੱਚ ਛੇਵੀਂ ਲੈ ਵਿੱਚ ਪਰ ਗੱਲ ਇਹ ਹੈ ਕਿ ਜਿਹੜਾ ਘੱਟ ਬੀਜਦਾ ਹੈ ਉਹ ਘੱਟ ਵੱਡੇਗਾ ਅਤੇ ਜਿਹੜਾ ਖੁੱਲੇ ਦਿਲ ਬੀਜਦਾ ਹੈ ਉਹ ਖੁੱਲੇ ਦਿਲ ਵੱਡੇਗਾ ਖੁੱਲੇ ਦਿਲ ਵੱਡੇਗਾ ਸਪੋਜ਼ ਮੰਨ ਲਓ ਇੱਥੋਂ ਲੈ ਕੇ ਇੱਥੇ ਤੱਕ ਇਹ ਕੀ ਆ ਇਹ ਖੇਤ ਆ ਜਸ ਇਮੇਜਿਨ ਦੈਟ ਓਨਲੀ ਦੈਟ ਸਟ੍ਰਿਪ ਇਜ਼ ਅ ਫੀਲਡ ਹਾਲੇਲੂਯਾ ਇੱਥੋਂ ਲੈ ਕੇ ਇੱਥੇ ਤੱਕ ਕੀ ਆ ਇੱਕ ਖੇਤ ਆ ਦੈਟਸ ਅ ਫੀਲਡ ਬੀਜ ਮੇਰੇ ਕੋਲ ਆ ਐਂਡ ਆਈ ਹੈਵ ਦ ਸੀਡਸ ਹਾਲੇਲੂਯਾ ਉਹ ਜੋ ਮੈਂ ਪਰਮੇਸ਼ੁਰ ਦੀ ਕਿਰਪਾ ਦੇ ਨਾਲ ਮੈਂ ਇੱਥੋਂ ਸ਼ੁਰੂ ਕਰਾਂ ਜਿਹਦਾ ਹਾਲ ਬੋਲੇ ਤੇ ਟਰੈਕਟਰ ਦੀ ਉਹ ਪੂਰਾ ਇੱਥੇ ਤੱਕ ਕੋਈ ਤਰ੍ਹਾਂ ਤੱਕ ਨੂੰ ਬਾਵਾ ਐਂਡ ਇਫ ਆਈ ਐਮ ਟਿਲਿੰਗ ਦ ਗਰਾਉਂਡ ਥੇਰ ਔਰ ਜੋ ਸੀਡ ਆ ਜੋ ਬੀਜ ਆ ਉਹ ਫਿਰ ਸਾਰੇ ਖੇਤ ਦੇ ਵਿੱਚ ਔਰ ਸਾਰੇ ਖੇਤ ਦੇ ਵਿੱਚ ਜੋ ਸਾਰੇ ਖੇਤ ਦੇ ਵਿੱਚ ਮੈਂ ਬੀਜਾਂ ਐਂਡ ਮਾਈ ਸੀਡ ਦ ਸੀਡ ਦੈਟ ਆਈ ਹੈਵ ਆਈ ਪਲਾਂਟ ਆਲ ਥਰੂ ਦ ਲੈਂਡ ਉਹ ਬਹੁਤਾ ਫਲ ਦੇਵੇਗਾ ਹਾਲੇਲੂਯਾ ਇਟ ਵਿਲ ਗਿਵ ਮੀ ਅ ਲੋਟ ਆਫ ਫਰੂਟ ਕਿ ਤੁਸੀਂ ਐਗਰੀ ਮੇਰੇ ਨਾਲ ਡੂ ਯੂ ਐਗਰੀ ਵਿਦ ਮੀ ਹਾਲੇਲੂਯਾ ਫਟ ਕਰੋ ਇੱਡਾ ਖੇਤ ਆ ਪੂਰੀ ਖੇਤ ਨੂੰ ਮੈਂ ਸੀਜ ਰਿਹਾ ਔਰ ਪੂਰੀ ਖੇਤ ਦੇ ਵਿੱਚੋਂ ਬੀਜ ਪਾ ਰਿਹਾ ਜਦੋਂ ਪੂਰੇ ਖੇਤ ਵਿੱਚ ਬੀਜ ਪਾਵਾਂਗਾ ਤਾਂ ਪੈਦਾਵਾਰ ਜਲਦੀ ਹੋਵੇਗੀ ਹਾਲੇਲੂਯਾ ਐਂਡ ਇਫ ਆਈ ਕਵਰ ਦ ਹੋਲ ਫੀਲਡ ਵਿਦ ਦ ਸੀਡਸ ਦੈਨ ਆਈ ਵਿਲ ਹੈਵ ਅ ਵੈਰੀ ਬਿਗ ਹਾਰਵੈਸਟ ਆਈ ਵਿਲ ਹੈਵ ਅ ਲੋਟ ਆਫ ਕ੍ਰੌਪਸ ਔਰ ਜੇ ਪੂਰੀ ਧਰਤੀ ਪਈ ਆ ਬੀਜ ਵੀ ਮੇਰੇ ਕੋਲ ਆ ਲੇਕਿਨ ਕੋ ਲੇਕਿਨ ਮੈਂ ਅੱਧੀ ਬੀਜ ਰਿਹਾ ਅੱਧੀ ਤੇ ਟਰੈਕਟਰ ਫੇੜੀ ਜਾਂਦਾ ਅੱਧੀ ਉਹਦੇ ਪਈ ਆ ਕਿ ਬੀਜ ਘਟੇਗਾ ਜਾਂ ਵਧੇਗਾ And if I have the whole right. of the field, and I will not plant the seed on the whole field, but only half of it, so will my crop go less, or will I get more crop? Kadega, hallelujah. I will get only the portion that I planted the seed. Kyon kadega? Why will it go down? Khet Parmeshwar ne ditta hai, hallelujah. The Lord has given me here. Beej mere kol hai. And I have the seed. लेकिन मैं अद्धा खेत सींच रहे हैं अद्धा खेत छड़ रहे हैं एंड आई एम ओनली प्लांटिंग इन हाफ द प्लेस बट आई एम नॉट प्लांटिंग इन ऑल द फील्ड हालेलुया कई बार पितर आत्मा को पितर आत्मा पितर आत्मा जैसे सिस्टर ने किया कि मलाके 3:10 हालेलुया ये तो ठीक है यार पर गल ये है कि जेड़ा कट बीजता है वो कट बढ़ेगा और जेड़ा खुले दिल बीजता है वो खुले दिल बढ़ेगा ਹੁਣ ਤੁਹਾਡੇ ਡਿਪੈਂਡ ਕਰਦਾ ਜਦੋਂ ਆਪਾਂ ਟਾਈਟ ਓਵਰੀ ਲੈ ਕੇ ਹੋਵੇ ਇਹ ਤੁਹਾਡੇ ਡਿਪੈਂਡ ਕਰਦਾ ਜੇ ਤੁਸੀਂ ਖੁੱਲੇ ਦਿਲ ਵਿੱਚੋਗੇ ਤਾਂ ਖੁੱਲੇ ਦਿਲ ਹੋਵੋਗੇ ਵੱਟੋਗੇ ਹਾਲੇਲੂਯਾ ਐਂਡ ਆਰ ਸਿਸਟਰ ਵਾਸ ਸ਼ੇਅਰਿੰਗ ਹਰ ਟੈਸਟੀਮਨੀ ਐਂਡ ਸ਼ੀ ਰੈਡ ਮਲਾਕੀ 3:10 ਐਂਡ ਆਲਸੋ ਹੇਅਰ ਯੂ ਨੋ ਇਟ ਡਿਪੈਂਡਸ ਔਨ ਅਸ ਇਫ ਵੀ ਪਲਾਂਟ ਸੀਡਸ ਯੂ ਨੋ ਜੈਨਰਸਲੀ ਐਂਡ ਦੈਨ ਵੀ ਆਲਸੋ ਵਿਲ ਰੀਪ ਜੈਨਰਸ ਸਭ ਤੋਂ ਪਹਿਲਾਂ ਸਾਡਾ ਵਿਸ਼ਵਾਸ ਹੋਣਾ ਚਾਹੀਦਾ ਉਹ ਵਿਸ਼ਵਾਸ ਹੋਣਾ ਚਾਹੀਦਾ ਹਾਲੇਲੂਯਾ ਵਿਸ਼ਵਾਸ ਹੋਣਾ ਚਾਹੀਦਾ ਜੋ ਪਿਤਰ ਬਾਈਬਲ ਵਿੱਚ ਹੈ ਉਹ ਪੱਕਾ ਆ ਕਿਉਂਕਿ ਉਹ ਪਰਮੇਸ਼ਵਰ ਦੇ ਰਾਹੀਂ ਪਿਤਰ ਆਤਮਾ ਦੇ ਜ਼ਰੀਏ ਰੱਬ ਦੇ ਦਾਸਾਂ ਦੇ ਜ਼ਰੀਏ ਲਿਖਾਇਆ ਗਿਆ ਤਾਂ ਕਿ ਇਹ ਪਿਤਰ ਬਾਈਬਲ ਨੂੰ ਪੂਰਾ ਕੀਤਾ ਗਿਆ ਹਾਲੇਲੂਯਾ We need to first of all have faith in the word of God because this was inspired by the Holy Spirit
wrote the word. Hallelujah. विश्वास किया अनडिट बस्ता जेडिया सी नहीं देखिया असि कहले परमेश्वर सी पानीया जे तुसी विश्वास करले पानीया ते परमेश्वर तानो दे देंदा है. हालेलुया. Faith is a substance of things hoped for and evidence of things not seen. So even if we haven't seen, we still believe and we receive it. अनडिट बस्ता फर्टिकलो ड्रम से फर्टिकलो पहले ना हो भी ਅਸੀਂ ਵਿਸ਼ਵਾਸ ਕਰਦੇ ਸੀ ਰੋਜ਼ ਇੱਥੇ ਵਰਸ਼ਿਪ ਕਰਦੇ ਜੇ ਡਰਮ ਸੈਟ ਕੋ ਹੈ ਨਹੀਂ ਅਸੀਂ ਕਹਿੰਦੇ ਪਰਮੇਸ਼ੁਰ ਇੱਥੇ ਡਰਮ ਸੈਟ ਹੈ. ਹਾਲੇਲੂਇਆ. ਨਾ ਵੀ ਹੋਵੇ ਪਰਮੇਸ਼ੁਰ ਪ੍ਰੋਵਾਈਡ ਕਰੇਗਾ. ਹਾਲੇਲੂਇਆ. ਐਂਡ ਫੋਰ ਐਗਜ਼ਾਮਪਲ ਇਫ ਵੀ ਡਿਡ ਨਾਟ ਹੈਵ ਦ ਡਰਮ ਸੈਟ ਬਟ ਯੂ ਨੋ ਵੀ ਹੈਵ ਫੇਥ ਦੈਟ ਦ ਲਾਰਡ ਵਿਲ ਪ੍ਰੋਵਾਈਡ ਫॉर ਅਸ ਐਂਡ ਵੀ ਕੀਪ ਟੈਲਿੰਗ ਹਿਮ ਲਾਰਡ ਵੀ ਨੋ ਵੀ ਗੋਨਾ ਹੈਵ ਵੀ ਹੈਵ ਅ ਡਰਮ ਸੈਟ ਐਂਡ ਦ ਲਾਰਡ ਵੁੱਡ ਰੀਲੀ ਬਲੈਸ ਅਸ. ਇਹਦੇ ਵਿਸ਼ਵਾਸ ਦੇ ਨਾਲ ਜੋ ਆਪਾਂ ਕਹਿਤਾ ਉਹ ਆਪਾਂ ਪਾ ਲਿਆ. ਹਾਲੇਲੂਇਆ. ਸੋ ਵਾਟਐਵਰ ਵੀ ਸਪੀਕ ਬਾਈ ਫੇਥ ਵੀ ਰੀਸੀਵ ਇਟ. ਨਾ ਦੇਖੋ ਨੋ ਡਬਲ ਮਾਈਂਡ. ਨੋ ਡਬਲ ਸੇ ਯੂ ਨੀ ਗਟ ਨੋ ਡਬਲ ਮਾਈਂਡ. ਓਨਲੀ ਵਨ ਮਾਈਂਡ. ਓਨਲੀ ਵਨ ਮਾਈਂਡ. ਹਾਲੇਲੂਇਆ. ਹਾਲੇਲੂਇਆ. ਵਨ ਵੇ ਜੀਸਸ. ਵਨ ਆਰ ਟੂ ਵੇ ਜੀਸਸ. ਓਨਲੀ ਵਨ ਵੇ ਜੀਸਸ. ਜੀਸਸ. ਹਾਲੇਲੂਇਆ. Jesus is the way, truth, and life. Hallelujah. Bola nahi pa. Hallelujah. Praise the Lord. Taaliyon ke saath pravesh ki mehma ko bola nahi. Kyunki wo mehma ke yogya hai, wo stuti ke yogya hai. Hallelujah. Wo rajaon ka raja hai, aur prabhu ka prabhu hai. Hallelujah. He is the King of kings and Lord of lords, and he is worthy of all praise and glory. Wo shanti ka rajkumar hai. And he is the Prince of peace. Wo hame shanti deta hai. Hallelujah. And he gives us peace. जो परमेश्वर सब में चला सबे शांति आ गई. जे शांति आ गई सब कुछ आ गया. हालेलुया. एंड वी नीड टू आस्क द लॉर्ड टू गिव अस पीस बट बिकॉज़ व्हेन वी हैव पीस देन वी हैव एवरीथिंग. ना दिल को तेरे को शांति है. आस्क योर नेबर डू यू हैव पीस. जे है तो हैगी है. जे को नहीं को आ गई आज. हालेलुया. इफ यू हैव इट यू हैव इट. इफ यू डोंट हैव देन यू से यस रिसीव इट टुडे. जो तुसी विश्वास नाल किया पूरा होया ਤੁਸੀਂ ਪਾੜਿਆ. ਹਾਲੇਲੂਇਆ. Whatever you say speak with the faith you receive it. First point, whoever sows generously will also reap generously. Yes. ਹਾਲੇਲੂਇਆ. ਜਿਹੜਾ ਖੁੱਲੇ ਦਿਲ ਬੀਜਦਾ ਹੈ ਉਹ ਖੁੱਲੇ ਦਿਲ ਵੱਢੇਗਾ. ਹਾਲੇਲੂਇਆ. ਕਿ ਤੁਸੀਂ ਵਿਸ਼ਵਾਸ ਕਰਦੇ ਹੋ. Do you believe that? ਹਾਲੇਲੂਇਆ. ਮੈਂ ਪ੍ਰਭੂ ਦੀ ਕਿਰਪਾ ਦੇ ਨਾਲ ਤੁਹਾਡੀ ਪ੍ਰਾਰਥਨਾ ਨਾਲ ਕਲੀਅਰ ਵੀ ਕੁਛ ਕਰਦਾ ਕਰੂੰਗਾ. ਹਾਲੇਲੂਇਆ. And by God's grace and your prayers, I will also clearly say something. Proverbs chapter 11 verses 24-25. Proverbs chapter 11 verses 24-25. ਕਾ ਹੋਤਾ 11th chapter 24ਵੀਂ ਤੇ 25ਵੀਂ ਆਇਤ. One person gives freely, yet gains even more. Another withholds ungiveness, but comes to poverty. A generous person will prosper. Whoever refreshes others will be refreshed. ਹਾਲੇਲੂਇਆ. ਸੇਜਾ ਹਾਲੇਲੂਇਆ. ਦੇਖੋ ਕਿੰਨੀ ਸੋਹਣੀ ਲਾਈਨ ਲਿਖੀ ਆ. ਕਹਿੰਦੇ ਕੋਈ ਤਾਂ ਬਣਦਾ ਹੈ ਫਿਰ ਉਹਦਾ ਮਾਲ ਵੱਧਦਾ ਹੈ. ਕੋਈ ਤਾਂ ਬਣਦਾ ਆ ਉਹਦਾ ਮਾਲ ਕਿਉਂ ਜਾਂਦਾ? ਵੱਧਦਾ ਜਾਂਦਾ. ਪਰ ਕਈ ਵਾਰ ਆਪਣੀ ਕੋ ਕਈ ਵਾਰ ਸਾਡੀ ਫਿਜ਼ੀਕਲ ਸੋਚ ਆ ਜਾਂਦੀ ਆ. ਉਹ ਫਿਜ਼ੀਕਲ ਸੋਚ. And those one person who gives freely yet gains even more. And you know, sometimes you know, we begin to think by ourselves. ਆਪਾਂ ਪਹਿਲਾਂ ਦੇਖਦੇ ਆ ਕਿ ਤਾਂ ਕੋਈ ਤਾਂ ਬਣਦਾ ਹੈ ਫਿਰ ਵੀ ਉਹਦਾ ਮਨ ਬਣਦਾ ਹੈ ਕਿਉਂਕਿ ਉਹ ਆਤਮਿਕ ਆ. ਉਹਨੂੰ ਪਤਾ ਆ ਜੇ ਮੈਂ ਬਣ ਦਿੱਤਾ ਪਰਮੇਸ਼ਵਰ ਮੇਰੇ ਨਾਲ. ਹਾਲੇਲੂਇਆ. And this person who gives freely and yet gains more, this is a person who is spiritual. You know, he knows that if I give, the Lord will give to me. ਅਤੇ ਕੋਈ ਜੋ ਖਰਚ ਤੋਂ ਸਫਾ ਕਰਦਾ ਹੈ ਤੇ ਕੰਗਾਲ ਹੀ ਰਹਿੰਦਾ ਹੈ. And another withholds unduly but comes to poverty. ਜੇ ਜੋ ਹੋਵੇ ਕਰਨਾ ਬਣਾਵੇ ਤਾਂ ਘਰ ਬਣਾਉਣ ਦੀ ਮਿਹਨਤ ਬਿਰਥਾ. If the Lord does not build the house, the builders build it vain. ਹਾਲੇਲੂਇਆ. ਤੁਸੀਂ ਅਗਰੀ ਕਰਦੇ ਹੋ ਮੇਰੇ ਨਾਲ? Do you agree? ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਜਾਗਰ ਵਾਲੇ ਜਾਗਣਾ ਬਿਰਥਾ. ਹਾਲੇਲੂਇਆ. The Lord does not keep a watch over the city, those watchmen you know, keep a watch in vain. ਫਾਟਿਆ ਲੋ ਤੁਸੀਂ ਸੋਚਦੇ ਆ ਚਲ ਅੱਜ ਟਾਈਮ ਤੋਂ ਫਰੀ ਰਹਿ ਤੇ ਮੇਰੀ ਜੱਜ ਦੇ ਲੈ. Maybe you think, you know, I don't want to give the tithes and offering, it's okay. ਤੁਹਾਡਾ ਫਿਜ਼ੀਕਲ ਸੋਚ ਆ ਗਈ. That
That is what you think, your physical thinking. तानो बिजली का बिल ज्यादा आ गया, पानी का बिल ज्यादा आ गया, घर के खर्च ज्यादा आ गए. And maybe your power bill went up and you know your expenses at home have gone up, so you think I will not give tithes and offering. ਵੀ ਹੁਣ ਦੇਖੋ ਹੁਣ ਜੇ ਥੋੜਾ ਜਿਹਾ ਮਲਮ ਹੋ ਗਿਆ ਨਾ ਦਸੰਬਰ ਦਾ ਕਰਕੇ ਕਾਫੀ ਰਸ਼ ਸ਼ੁਰੂ ਹੋ ਗਿਆ ਕਿਉਂਕਿ ਮਤਲਬ ਲੋਕ ਹੁਣ ਪ੍ਰੋਵਿਜ਼ਨ ਚ ਵੀ ਬੱਚੇ ਜਾ ਰਹੇ ਆ ਸੀਐਸਸੀ ਜਾ ਰਹੇ ਆ ਖੁੱਲਾ ਹੋ ਗਿਆ ਸਭ ਕੁਛ ਬਹੁਤ ਖੁੱਲ ਗਿਆ. And here now the protocols they relaxed now, even children are going out, they going to Robinson's and going everywhere now. ਜੇ ਬੱਚੇ ਤੁਹਾਨੂੰ ਮਜਬੂਰ ਕਰਦੇ ਚਲੋ ਜੀ ਚਲੀਏ ਪ੍ਰੋਵਿਜ਼ਨ ਜਾਣਾ ਜੀ ਸੀਐਸਆਈ ਜਾਣਾ. And children will be asked, let's go to Robinson, let's go to CSI, you know, they will be active. ਉਹ ਜਦੋਂ ਤੁਸੀਂ ਸੀਐਸਆਈ ਚਲੇ ਗਏ ਬਾਹਰ ਜੀ ਵਾ ਕੱਪੜੇ ਬਹੁਤ ਸੋਹਣੇ ਬਾਹਰ ਜੀ ਵਾ ਜੁੱਤੀਆਂ ਵੀ ਬ੍ਰੋਕਸ ਆ ਗਿਆ ਬਈ ਮੱਧੂ ਵੀ ਅਭੀ ਖਾ ਲੂਗੀ ਇਹਦਾ. And you go to CSI or Robinson, then you look all nice clothes and you know so many things are there, your shoes, and then even McDonald's is there. ਉਹ ਕਰ ਲਈ ਸੁਣੀ ਜੀ ਅੱਜ ਆਪਾਂ ਗਰੋਸਰੀ ਵੀ ਕਰਨੀ ਹੈ ਜੀ. And then you know your wife tells, let's do some groceries. ਆਪਾਂ ਨਹੀਂ ਵੀ ਚੀਜ਼ ਲੈਣੀ ਆ ਨਹੀਂ ਲੈਣੀ ਲੇਕਿਨ ਆਪਣੇ ਕੋ ਲੈ ਹੋ ਜਾਂਦੀ ਹੈ. And even if we don't need it, sometimes we just buy. ਇਹਨੂੰ ਆਪਾਂ ਕਹਿੰਦੇ ਫਜ਼ੂਲ ਖਰਚਾ. And we unnecessarily spend. ਉਦੋਂ ਤਾਂ ਆਪਾਂ ਇਹ ਕੁਝ ਠੰਡੇ ਹੁੰਦੇ ਆ ਨਾਲੇ ਘੁੰਮਦੇ ਫਿਰਦੇ ਹੁੰਦੇ ਆ ਖਾਣ ਪੀਣ ਦੀ ਕਮੀ ਨਹੀਂ ਹੁੰਦੀ ਘਰ ਆ ਕੇ ਕਹਿਣਾ ਆ ਚੀਜ਼ ਦੀ ਲੋੜ ਨਹੀਂ ਸੀ ਪਰ ਲੈ ਲੈ. You spend there and then you enjoy everything and then when you come back home you say, oh, unnecessarily I brought this, I should not have bought it. ਇਹ ਕੀ ਹੋ ਗਿਆ ਤੁਹਾਡਾ ਦਿਮਾਗ ਸੋਚ ਪਹਿਲਾਂ ਫਿਜ਼ੀਕਲ ਸੋਚ ਆਈ ਛੱਡੋ ਪਰਾਂ ਟਾਈਮ ਤੋਂ ਬ੍ਰਿੰਗ ਇਨ ਦੇ ਅਚਾਨਕ ਤੁਸੀਂ ਸੀਐਸਏ ਚਲ ਗਏ ਮੌਤ ਚਲ ਗਏ ਉੱਥੇ ਵਧੀ ਵਧੀ ਕੱਪੜੇ ਦੇਖੇ ਸਭ ਕੁਝ ਦੇਖਿਆ ਉੱਥੇ ਲੈ ਹੋ ਗਿਆ ਖਰਚ ਹੋ ਗਿਆ ਘਰ ਆ ਗਿਆ ਚੀਜ਼ ਵੀ ਮਿਲ ਗਈ ਚੀਜ਼ ਵੀ ਮਿਲ ਗਈ ਨਾਲ ਪਛਤਾਵਾ ਵੀ ਫਰੀ ਆ ਗਿਆ ਚੀਜ਼ ਲੈ ਵੀ ਲਈ ਆ ਵੀ ਗਈ ਪਰ ਆ ਲੋੜ ਨਹੀਂ ਸੀ ਲੈ ਹੋ ਗਈ ਇਹ ਸਾਡੀ ਫਿਜ਼ੀਕਲ ਸੋਚ ਹੋ ਜਾਂਦੀ ਲੇਕਿਨ ਅਤੇ ਕੋਈ ਜੋ ਖਰਚ ਤੋਂ ਸਰਫਾ ਕਰਦਾ ਹੈ ਤੇ ਕੰਗਾਲ ਹੀ ਰਹਿੰਦਾ ਹੈ ਜਿੰਨਾ ਚਿਰ ਪਰਮੇਸ਼ੁਰ ਨਹੀਂ ਬਰਕਤ ਦਿੰਦਾ ਉਹਨਾਂ ਚਿਰ ਵਿਅਰਥ ਹੈ. ਹਾਲੇਲੂਇਆ. And so you went and spent everything and then you came back and you're feeling bad that you unnecessarily spent money and also physically you are thinking, now I don't have money to give for the tithes and offering. So it says that another withholds unduly but comes to poverty. ਤਾਂ ਤੁਸੀਂ ਦੇਖਿਆ ਇਹ ਕੋਈ ਤਾਂ ਬਣਦਾ ਹੈ ਉਹ ਤਾਂ ਵੱਧਦਾ ਹੈ. ਹਾਲੇਲੂਇਆ. ਕਿੰਨੀ ਵਧੀ ਰਹੀ ਉਹ ਬਣਦਾ ਵੀ ਆ ਉਹਨੂੰ ਬਣਦਾ ਹੈ ਪਰਮੇਸ਼ੁਰ ਕੀ ਗੱਲ ਹੈ ਵਧਾ ਰਿਹਾ. And we see the one person who gives freely yet you know he receives more. ਉਦੋਂ ਗਾਹ ਦੇਖੋ ਕਿੰਨੀ ਸੋਹਣੀ ਲੈਂਗੁਏਜ ਨੇ ਬਚ ਕੇ ਰਹੇ ਲਿਖਿਆ ਸਖੀ ਜਨ ਮੋਟਾ ਹੋ ਜਾਵੇਗਾ ਤੇ ਜੋ ਸਿੰਜਦਾ ਹੈ ਉਹ ਆਪ ਵੀ ਸਿੰਜਿਆ ਜਾਵੇਗਾ. ਹਾਲੇਲੂਇਆ. A generous person will prosper and whoever refreshes others will be refreshed.